ਮੰਦਰ ਚ ਲੱਗੀਆਂ ਲੰਬੀਆਂ ਕਤਾਰਾਂ, ਵੱਡੀ ਗਿਣਤੀ ਚ ਭਗਤ ਹੋ ਰਹੇ ਨੇ ਨਤਮਸਤਕ। ਮਾਤਾ ਦੇ ਚਰਨਾਂ ਚ ਪਏ ਫੁੱਲ ਤੇ ਪ੍ਰਸਾਦ, ਮਿੱਠੀ ਕੋਈ ਪੂਰੀ ਵੀ ਬਣਾ ਲਓ, ਚਾਹੇ ਭਾਵੇਂ ਰੋਟੀ ਬਣਾਓ ਚਾਹੇ ਗੁਲਗੁਲੇ ਬਣਾਓ, ਅਤੇ ਉਹ ਬਣਾਏ ਜਾਂਦੇ ਨੇ ਅਤੇ ਰਾਤ ਨੂੰ ਬਣਾਉਂਦੇ ਹਾਂ ਅਤੇ ਸਵੇਰੇ ਲੈ ਕੇ ਆਉਂਦੇ ਹਾਂ। 12:01 'ਤੇ ਅਸੀਂ ਮੰਦਰ ਖੋਲ੍ਹ ਦਿੰਦੇ ਹਾਂ, ਉਦੋਂ ਦੀਆਂ ਲਾਈਨਾਂ ਇਸੇ ਟਾਈਮ ਚੱਲੀਆਂ ਆ ਰਹੀਆਂ ਨੇ ਲਗਾਤਾਰ ਕੰਟੀਨਿਊ। ਕੋਈ ਕਿਸੇ ਨੂੰ ਅੱਛੀ ਵੀ ਕੋਈ ਕਾਲੀ ਨਹੀਂ ਹੈਗੀ, ਕੋਈ ਹਫੜਾ ਦਫੜੀ ਨਹੀਂ। ਬੜਾ ਆਨੰਦ ਆ ਰਿਹਾ ਮੱਥਾ ਟੇਕਣ ਵਾਲੇ ਨੂੰ ਵੀ। ਇਹ ਰੌਣਕਾਂ ਬਾਸੜੇ ਦੇ ਤਿਉਹਾਰ ਦੀਆਂ ਨੇ ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਦਿਨ ਰਾਤ ਵੇਲੇ ਪ੍ਰਸਾਦ ਤਿਆਰ ਕਰਕੇ ਸਵੇਰੇ ਮਾਤਾ ਰਾਣੀ ਨੂੰ ਭੋਗ ਲਵਾਇਆ ਜਾਂਦਾ ਹੈ ਅਤੇ ਪੂਜਾ ਕੀਤੀ ਜਾਂਦੀ ਹੈ। ਇਹ ਅਜਿਹਾ ਤਿਉਹਾਰ ਹੈ ਜਿੱਥੇ ਮਾਤਾ ਰਾਣੀ ਨੂੰ ਬਾਸੇ ਭੋਜਨ ਦੇ ਨਾਲ, ਬਾਸੇ ਪ੍ਰਸਾਦ ਦੇ ਨਾਲ ਭੋਗ ਲਵਾ ਕੇ ਅਤੇ ਫਿਰ ਪ੍ਰਸਾਦ ਦਿੱਤਾ ਜਾਂਦਾ ਹੈ। ਇਹ ਤਿਉਹਾਰ ਖਾਸ ਤੌਰ 'ਤੇ ਬੱਚਿਆਂ ਦੀ ਤੰਦਰੁਸਤੀ ਅਤੇ ਬੱਚਿਆਂ ਦੇ ਦੁੱਖ ਰੋਗ ਦੂਰ ਕਰਨ ਦੇ ਲਈ ਮਾਪੇ ਮੰਦਰਾਂ ਦੇ ਵਿੱਚ ਮੱਥਾ ਟੇਕ ਕੇ ਮਨਾਉਂਦੇ ਨੇ। ਇਸ ਦਿਨ ਸੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਬਾਸੇ ਪ੍ਰਸਾਦ ਦੇ ਨਾਲ ਭੋਗ ਲਵਾਇਆ ਜਾਂਦਾ ਹੈ। ਸਾਰਾ ਪਰਿਵਾਰ ਵੀ ਰਾਤ ਸਮੇਂ ਭੋਜਨ ਤਿਆਰ ਕਰਕੇ ਸਵੇਰੇ ਮਾਤਾ ਰਾਣੀ ਨੂੰ ਪ੍ਰਸਾਦ ਦਾ ਭੋਗ ਲਵਾ ਕੇ ਅਤੇ ਆਪ ਵੀ ਉਹੀ ਬਇਆ ਭੋਜਨ ਖਾਂਦੇ ਨੇ। ਇੱਥੇ ਇੱਕ ਹੋਰ ਪਰੰਪਰਾ ਵੀ ਪ੍ਰਚਲਿਤ ਹੈ ਜਿੱਥੇ ਸੀਤਲਾ ਮਾਤਾ ਦੇ ਮੰਦਰ ਦੇ ਵਿੱਚ ਬਾਸੜੇ ਦੇ ਤਿਉਹਾਰ ਮੌਕੇ ਮੁਰਗੀ ਸਿਰ ਤੋਂ ਘੁਮਾਈ ਜਾਂਦੀ ਹੈ ਤਾਂ ਜੋ ਬੱਚੇ ਅਤੇ ਮਾਪੇ ਤੰਦਰੁਸਤ ਰਹਿਣ ਅਤੇ ਬੱਚਿਆਂ ਦੇ ਹਰ ਤਰ੍ਹਾਂ ਦੇ ਰੋਗ ਦੂਰ ਹੋ ਜਾਣ। ਇਹ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਬੱਚੇ ਤੰਦਰੁਸਤ ਰਹਿੰਦੇ ਨੇ। ਇਹ ਤਿਉਹਾਰ ਵੀ ਬੱਚਿਆਂ ਦੀ ਤੰਦਰੁਸਤੀ ਲਈ, ਸੁੱਖ ਸ਼ਾਂਤੀ ਲਈ ਹੀ ਮਨਾਇਆ ਜਾਂਦਾ ਹੈ। ਇਹ ਤਸਵੀਰਾਂ ਸਮਾਣਾ ਦੇ ਸੀਤਲਾ ਮਾਤਾ ਮੰਦਰ ਦੀਆਂ ਨੇ ਜਿੱਥੇ ਵੱਡੀ ਗਿਣਤੀ 'ਚ ਭਗਤ ਪਹੁੰਚ ਰਹੇ ਨੇ, ਮਾਤਾ ਰਾਣੀ ਨੂੰ ਪ੍ਰਸਾਦ ਦਾ ਭੋਗ ਲਵਾਇਆ ਜਾ ਰਿਹਾ ਹੈ ਅਤੇ ਇੱਥੇ ਬੱਚਿਆਂ ਦੀ ਤੰਦਰੁਸਤੀ ਮੰਗੀ ਜਾ ਰਹੀ ਹੈ। ਮੈਂ ਮਦਨ ਮਿੱਤਲ, ਪ੍ਰਧਾਨ ਅਗਰਵਾਲ ਧਰਮਸ਼ਾਲਾ ਸਕੂਲ ਪ੍ਰਬੰਧਕ ਕਮੇਟੀ, ਸਾਡੇ ਸਾਰੀ ਕਮੇਟੀ ਵੱਲੋਂ ਅੱਜ ਸੀਤਲਾ ਮਾਤਾ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ, ਕਿਉਂਕਿ ਇਹ ਮੇਲਾ ਹੈ ਬਹੁਤ ਲੰਬੇ ਸਮੇਂ ਤੋਂ ਹਰੇਕ ਮਾਂ ਬਾਪ ਦੀ ਇੱਛਾ ਹੁੰਦੀ ਹੈ, ਮੇਰਾ ਬੱਚਿਆਂ ਦੇ ਵਾਸਤੇ ਰੱਖਿਆ ਜਾਂਦਾ ਤੰਦਰੁਸਤੀ ਵਾਸਤੇ, ਇਸ ਕਰਕੇ ਅਸੀਂ ਆਪਣੀ ਕਮੇਟੀ ਵੱਲੋਂ ਪੂਰਾ ਪ੍ਰਬੰਧ ਆ, ਰਾਤ ਦੀਆਂ ਲਾਈਨਾਂ ਲੱਗ ਰਹੇ ਨੇ, ਬੜੇ ਸੁਚੱਜੇ ਢੰਗ ਨਾਲ ਮੱਥਾ ਟੇਕਿਆ ਜਾ ਰਿਹਾ। ਮੈਂ ਸਾਰੇ ਭਗਤਾਂ ਨੂੰ ਬੇਨਤੀ ਕਰਦਾ ਵੀ ਐਵੇਂ ਮੱਥਾ ਟੇਕੋ, ਬੜਾ ਆਨੰਦ ਆ ਰਿਹਾ ਮੱਥਾ ਟੇਕਣ ਵਾਲੇ ਨੂੰ ਵੀ ਅਤੇ ਟਿਕਾਉਣ ਵਾਲੇ ਨੂੰ ਵੀ। ਇਸ ਕਰਕੇ ਮੈਂ ਸੀਤਲਾ ਮਾਤਾ ਮੇਲੇ ਦੀਆਂ ਮੁਬਾਰਕਾਂ ਦੇ ਨਾਲ ਇਹੀ ਰਾਤ 10 ਵਜੇ ਤਕਰੀਬਨ ਲਾਈਨਾਂ ਲੱਗ ਗਈਆਂ ਤੀਆਂ। 12:01 'ਤੇ ਅਸੀਂ ਮੰਦਰ ਖੋਲ੍ਹ ਦਿੰਦੇ ਹਾਂ, ਉਦੋਂ ਦੀਆਂ ਲਾਈਨਾਂ ਇਸੇ ਟਾਈਮ ਚੱਲੀਆਂ ਆ ਰਹੀਆਂ ਨੇ ਲਗਾਤਾਰ ਕੰਟੀਨਿਊ। ਕੋਈ ਕਿਸੇ ਨੂੰ ਅੱਛੀ ਵੀ ਕੋਈ ਕਾਲੀ ਨਹੀਂ ਹੈਗੀ, ਕੋਈ ਹਫੜਾ ਦਫੜੀ ਨਹੀਂ, ਬੜਾ ਪਿਆਰ ਨਾਲ ਮੱਥਾ ਟੇਕ ਰਹੇ ਨੇ ਸਾਰੇ। ਇਸ ਕਰਕੇ ਮੈਂ ਸਾਰੇ ਭਗਤਾਂ ਦਾ ਵੀ, ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ ਵੀ ਐਵੇਂ ਇਸ ਤਰ੍ਹਾਂ ਬੱਚਿਆਂ ਦੀ
ਸ਼ੀਤਲਾ ਮਾਤਾ ਰੱਖਿਆ ਕਰੇ, ਤੰਦਰੁਸਤੀ ਬਖਸ਼ੇ ਸਾਡੀ ਸ਼ਹਿਰ ਅਤੇ ਸਾਡੇ ਇਲਾਕੇ 'ਤੇ। ਮੈਂ ਫਿਰ ਆਪਣੀ ਕਮੇਟੀ ਵੱਲੋਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ। ਹਾਂਜੀ ਭਾਅ ਜੀ, ਦੱਸੋ ਇਹ ਜਿਹੜਾ ਸ਼ੀਤਲਾ ਮਾਤਾ ਦਾ ਮੇਲਾ ਹੁੰਦਾ, ਇਹ ਕਿਉਂ ਮਨਾਇਆ ਜਾਂਦਾ, ਕੀ ਇਸ ਦੀ ਖਾਸ ਗੱਲ ਹੈ? ਸ਼ੀਤਲਾ ਮਾਤਾ ਦੇ ਮੱਥਾ ਟੇਕਣ ਵਾਸਤੇ ਆਉਂਦੇ ਹਾਂ ਕਿ ਠੰਡੇ ਰਹਿਣ ਮਾਤਾ ਰਾਣੀ, ਬੱਚਿਆਂ ਵਾਸਤੇ ਬੱਚੇ ਵੀ ਰਾਜੀ ਰਹਿਣ, ਸਾਰੇ ਮਾਤਾ ਰਾਣੀ ਠੰਡੇ ਰਹੇ। ਪਕਵਾਨ ਬਣਾਏ ਜਾਂਦੇ ਇਹਦੇ ਵਾਸਤੇ? ਮਿੱਠਾ ਬਣਾਇਆ ਜਾਂਦਾ, ਬਸ ਚਾਵਲ ਅਤੇ ਮਿੱਠੀ ਕੋਈ ਪੂਰੀ ਵੀ ਬਣਾ ਲਓ, ਚਾਹੇ ਭਾਵੇਂ ਰੋਟੀ ਬਣਾਓ ਚਾਹੇ ਗੁਲਗੁਲੇ ਬਣਾਓ, ਅਤੇ ਉਹ ਬਣਾਏ ਜਾਂਦੇ ਨੇ ਅਤੇ ਰਾਤ ਨੂੰ ਬਣਾਉਂਦੇ ਹਾਂ ਅਤੇ ਸਵੇਰੇ ਲੈ ਕੇ ਆਉਂਦੇ ਹਾਂ। ਜੈ ਮਾਤਾ ਦੀ ਜੀ। ਸ਼ੀਤਲਾ ਮਾਤਾ ਦਾ ਅੱਜ ਦਿਨ ਹੈ ਜੀ, ਸਾਰੇ ਭਗਤ ਬਹੁਤ ਧੂਮਧਾਮ ਨਾਲ ਮੱਥਾ ਟੇਕਣ ਆ ਰਹੇ ਨੇ, ਬਹੁਤ ਰਸ਼ ਹੈ। ਜੈ ਮਾਤਾ ਦੀ।